सत श्री अकाल, थोड़ा सारयां दा स्वागत है। जिवें कि गल कर रहे हैं कि एक पटीशन ते दस्तखत लए जा रहे हैं कि कैनेडा दे विच मौजूद प्रवासियों नूं पक्के कर दिता जाए, तो उस पटीशन की जो शुरुआत की गई एक ऑर्गेनाइजेशन ने की, तो एक लॉयर की मदद दे नाल, उन्हां दे सहयोग दे नाल इह सारी पटीशन शुरू की गई है। तो अज असीं गल करांगे उन्हां फैक्ट्स के बारे उस लॉयर दे नाल कि आखिर किहड़े आधार के उत्ते पटीशन शुरू की गई है, की टीचा रखा गया है, तो किहड़ियां मुख गल्लां ने जिन्हां नूं केंद्रित रख के इस पटीशन दे विच अगे होर जानकारी जोड़ी गई है, तो दस्तखत लए जा रहे हैं। तो इस समय इस पटीशन के बारे जो असं गल कर रहे हैं, जिवें तुहानूं दस्सिया कि जिहड़े लॉयर जिन्हां दे वल्लों पूरा सहयोग दिता जा रहा है इस पटीशन नूं, किस तरह तैयार किया गया, तो अगे किवें इस दे उत्ते काम होवेगा, उस बारे वो पूरी जानकारी देणगे अमित कुमार वर्मा, जो वर्मा लॉ कारपोरेशन तो साडे नाल इस समय मौजूद ने। सब तो पहला थोड़ा स्वागत है PNC दे उत्ते। सत श्री अकाल जी, थोड़ा भी स्वागत है कि तुसीं इनिशिएटिव लिया, टाइम लिया कि इस जगह ते आए, ते इहनूं सारी कवरेज नूं लोकां तक लिजाउण दा उपराला कीता जी, तो थोड़ा धन्यवाद। तो जे आप गल करते हैं हम इस पटीशन की शुरुआत की गई है, सब तो पहला तुसीं लॉयर दे वजो दस दो कि इहदे विच किहड़े मुख चीज़ां ने, किहड़े फैक्ट ने जिहड़े रखे गए ने, तो अगे इस पटीशन का अगे फ्यूचर की है। इस तरह है कि असी जिहड़ा इस पटीशन का आधार आ कि जिहड़े लोकां ने, जिहड़े साडे कामे आ, जिहड़े दूसरे देशों तो आके कैनेडा च काम करते, जिहड़े रिफ्यूजी क्लेमेंट्स आ, तो जिहड़े इंटरनेशनल स्टूडेंट्स आ, जिन्हां ने ड्यूरिंग COVID-19 इत्थे काम किया, वो कनेडियंस दे नाल खड़े ते कनेडियन बिजनेसिस लई काम किए, ता कि लोकां दे घरां च जिहड़ा जरूरी समान सी उह जा सके, ते साडे किसे भी काम किसे भी चीज़ दी इत्थे घाट ना आ सके, उहनूं पूरा करन लई असीं कहिंदे वी जिहड़े लोक कैनेडा दे नाल ओह जिहड़ी डिफिकल्ट सिचुएशन च खड़े होए, वह डिजर्व करते हैं कि उन्होंने कनेडियन परमानेंट रेजिडेंसी स्टेटस दिता जाए जी। बिल्कुल उहदे विच तां खड़े होए, पर तुसी लॉयर दे वजो ये गल दसो कि जदों हर एक सिस्टम हुंदा है, तो सिस्टम दे विच लॉ हुंदा है, तो उस हिसाब नाल एक क्राइटेरिया हुंदा है कि एलिजिबिलिटी हुंदी है, जदों उस चीज़ दे वास्ते एलिजिबल ही नहीं हैगे, तां फिर उस दे विच किवें इमीग्रेशन विभाग इस दे लई अपना डिसीजन ले सकदा है। लॉयर दे वजो तुसी की कहंदे हो कि की ओह लॉयर उहनूं ब्रेक कीता जावे, जां फिर जिवें हुण तक सारे हिस्टोरिक डिसीजन लए जा रहे ने इस समय, उहनां दा हिस्सा होवे। जिद्दां असीं गल करदे कि जिहड़ा कानून आ, कोई भी कानून आ किसी कंट्री दा, उह च अमेंडमेंट्स हुंदियां रहिंदियां आ। हुण जिहड़े अमेंडमेंट्स आ, ਇਹ ਸਪੈਸ਼ਲ ਪ੍ਰੋਵੀਜ਼ਨ ਲਿਆ ਸਕਦੇ ਆ ਜੇ ਗੌਰਮੈਂਟ ਚਾਹੇ, ਕਿ ਜਿਹੜੇ ਇਹਨਾਂ ਨੂੰ ਤਰਸ ਦੇ ਆਧਾਰ 'ਤੇ ਜਿਹੜੇ ਲੋਕਾਂ ਨੇ ਕੰਮ ਕੀਤਾ ਹੈ ਡਿਊਰਿੰਗ ਕੋਵਿਡ, ਉਹ ਉਹਨਾਂ ਦੇ ਬਾਰੇ ਸੋਚੇ, ਉਹਦੇ ਵਰਕਰਸ ਦੇ ਬਾਰੇ ਸੋਚੇ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ ਆ, ਇੱਥੇ ਦੇ ਕੈਨੇਡੀਅਨਸ ਲੋਕਾਂ ਨਾਲ ਖੜ੍ਹੇ, ਕੈਨੇਡਾ ਦੀ ਇਕੋਨਮੀ ਲਈ ਕੰਮ ਕੀਤਾ, ਉਹਦੇ ਬਿਹਾਫ 'ਤੇ ਕੈਨੇਡੀਅਨ ਲਾਅ 'ਚ ਅਮੈਂਡਮੈਂਟ ਹੋ ਸਕਦੀ ਆ। ਹੁਣ ਇਹਦੇ ਵਿੱਚ ਐਲੀਜੀਬਿਲਟੀਜ਼ ਕੀ ਰੱਖੀਆਂ ਗਈਆਂ ਨੇ, ਚਾਹੇ ਰਿਫਿਊਜੀ ਦੀ ਗੱਲ ਕਰਦੇ ਹਾਂ, ਚਾਹੇ ਇੱਕ ਸਟੂਡੈਂਟ ਹੈ, ਉਹ ਤਾਜ਼ੇ ਹਜੇ ਕੈਨੇਡਾ ਵਿੱਚ ਆਏ ਨੇ, ਹਜੇ ਜੇ ਕੋਈ ਸਟੂਡੈਂਟ ਦੀ ਪੜ੍ਹਾਈ ਵੀ ਹਜੇ ਰਹਿੰਦੀ ਹੈ, ਤਾਂ ਫਿਰ ਕੀ ਉਹ ਵੀ ਇਹਦੇ ਵਿੱਚ ਇਨਕਲੂਡਿਡ ਨੇ ਜੀ? ਸਾਡਾ ਇਸ ਪਟੀਸ਼ਨ 'ਤੇ ਕਹਿਣ ਦਾ ਮਕਸਦ ਆ ਕਿ ਜਿਹੜੇ ਅਸੀਂ ਕਹਿੰਦੇ ਜਿਹੜੇ ਬੰਦਿਆਂ ਨੇ ਜਾਂ ਜਿਹੜੇ ਸਟੂਡੈਂਟਸ ਆ, ਫੋਰਨ ਵਰਕਰਸ ਆ, ਰਿਫਿਊਜੀ ਕਲੇਮੈਂਟਸ ਆ, ਜਿਨ੍ਹਾਂ ਨੇ ਕੈਨੇਡਾ 'ਚ 1 ਸਾਲ ਜਾਂ 1 ਸਾਲ ਤੋਂ ਵੱਧ ਕੰਮ ਕੀਤਾ ਆ, ਅਸੀਂ ਕਹਿੰਦੇ ਉਹਨਾਂ ਨੇ ਵੀ ਜਿਹੜੇ ਇਸ ਮੁਸ਼ਕਲ ਘੜੀ 'ਚ ਕੈਨੇਡੀਅਨਸ ਅਤੇ ਕੈਨੇਡੀਅਨ ਬਿਜ਼ਨਸਿਸ ਦੇ ਨਾਲ ਖੜ੍ਹੇ ਆ, ਕਿ ਉਹਨਾਂ ਨੂੰ ਰਿਵਾਰਡ ਕਰਨਾ ਚਾਹੀਦਾ, ਉਹਨਾਂ ਨੂੰ ਸਾਨੂੰ ਜਿਹੜਾ ਆ ਪਰਮਾਨੈਂਟ ਰੈਜ਼ੀਡੈਂਸੀ ਦਾ ਸਟੇਟਸ ਦੇ ਦੇਣਾ ਚਾਹੀਦਾ, ਤਾਂ ਕਿ ਉਹ ਫਿਊਚਰ 'ਚ ਵੀ ਇੱਦਾਂ ਹੀ ਕੰਮ ਕਰਦੇ ਰਹਿਣ। ਤਾਂ ਫਿਰ ਜਦੋਂ ਹੁਣ ਕਿਸੇ ਦੇਸ਼ ਨੇ ਕਿਸੇ ਪ੍ਰਵਾਸੀ ਨੂੰ ਅਪਣਾਉਣਾ ਹੈ, ਆਪਣੇ ਦੇਸ਼ ਦਾ ਅੱਗੇ ਜਾ ਕੇ ਸਿਟੀਜ਼ਨ ਬਣਾਉਣਾ, ਉਹ ਰਿਪ੍ਰੈਜ਼ੈਂਟ ਕਰਦੇ ਨੇ ਉਸ ਦੇਸ਼ ਨੂੰ, ਉਹਦੇ ਸਿਟੀਜ਼ਨ ਹੁੰਦੇ ਨੇ ਜਿਹੜੇ, ਜਦੋਂ ਹੁਣ ਤੁਸੀਂ ਪਟੀਸ਼ਨ ਦੀ ਗੱਲ ਕੀਤੀ, ਪਟੀਸ਼ਨ ਨੂੰ ਤਿਆਰ ਕੀਤਾ ਗਿਆ, ਮੁੱਖ ਕਿਹੜੀਆਂ ਕਿਹੜੀਆਂ ਗੱਲਾਂ ਨੇ ਜਿਹੜਾ ਨੂੰ ਧਿਆਨ 'ਚ ਰੱਖਿਆ ਗਿਆ ਜੀ? ਜਿਹੜਾ ਪਟੀਸ਼ਨ ਦਾ ਜਿਹੜਾ ਸੈਂਟਰਲ ਆਈਡੀਆ ਆ ਜੀ, ਉਹ ਤਾਂ ਇਹ ਆ ਕਿ ਜਿਹੜੇ ਵੀ ਕਿਸੇ ਪ੍ਰਵਾਸੀ ਕਾਮੇ ਨੇ ਜਾਂ ਸਟੂਡੈਂਟ ਆ ਜਾਂ ਰਿਫਿਊਜੀ ਕਲੇਮੈਂਟ ਆ, ਉਹਨੇ 1 ਸਾਲ ਕੰਮ ਕੀਤਾ ਆ, ਜਿਹੜੇ ਸਟੂਡੈਂਟਸ ਆ, ਇਹਨਾਂ ਦਾ ਅਸੀਂ ਕ੍ਰਾਈਟੀਰੀਆ ਇਹ ਕਹਿੰਦੇ ਹਾਂ ਕਿ ਜਿਹੜਾ ਪ੍ਰਪੋਜ਼ਡ ਆ ਵੀ ਜਿਹੜੇ ਸਟੂਡੈਂਟ ਨੇ ਇੱਥੇ 1 ਸਾਲ ਕੰਮ ਕੀਤਾ ਆ ਅਤੇ ਉਹਨੇ ਇੱਥੇ ਪੜ੍ਹਾਈ ਕੀਤੀ ਆ, ਉਹਨਾਂ ਬਾਰੇ ਸੋਚਿਆ ਜਾਵੇ ਅਤੇ ਉਹਨਾਂ ਨੂੰ ਜਿਹੜਾ ਆ ਕੈਨੇਡੀਅਨ ਪਰਮਾਨੈਂਟ ਰੈਜ਼ੀਡੈਂਸੀ ਸਟੇਟਸ ਗ੍ਰਾਂਟ ਕੀਤਾ ਜਾਵੇ ਜੀ। ਅਤੇ ਫਿਰ ਜਿਹੜੇ ਸੀਜ਼ਨਲ ਵਰਕਰ ਨੇ ਉਹਨਾਂ ਦਾ ਕੀ, ਉਹ ਵੀ ਵਿੱਚ ਇਨਕਲੂਡਿਡ ਨੇ? ਹਾਂਜੀ, ਜਿਹੜੇ ਸੀਜ਼ਨਲ ਵਰਕਰਸ ਆ, ਜਿਹੜੇ ਆਉਂਦੇ ਜਿਨ੍ਹਾਂ ਨੇ 1 ਸਾਲ ਕੰਮ ਕੀਤਾ ਆ, ਦੇਖੋ ਜਿਹੜਾ ਸੀਜ਼ਨਲ ਵਰਕਰ ਆ ਉਹ ਕੈਨੇਡਾ 'ਚ ਆਉਂਦਾ ਆ, ਉਹ ਇੱਥੇ ਰਹਿੰਦਾ ਆ, ਉਹ ਇੱਥੇ ਰੈਂਟ ਵੀ ਪੇ ਕਰਦਾ, ਉਹ ਇੱਥੇ ਲੋਕਲ ਗੌਰਮੈਂਟ ਜਿਹੜੇ ਗਰੋਸਰੀ ਸਟੋਰਸ ਆ, ਜਿਹੜੇ ਫੋਰਨ ਵਰਕਰਸ ਆ, ਸੀਜ਼ਨਲ ਜਿਹੜੇ ਸੀਜ਼ਨਲ ਫੋਰਨ ਵਰਕਰਸ ਆ, ਉਹ ਕੈਨੇਡਾ 'ਚ ਆਉਂਦੇ ਆ, ਉਹ ਇੱਥੇ ਕੰਮ ਕਰਦੇ ਆ, ਉਹ ਇੱਥੇ ਆਪਣੇ ਰਹਿਣ ਲਈ ਰੈਂਟ 'ਤੇ ਘਰ ਲੈਂਦੇ ਆ, ਅਪਾਰਟਮੈਂਟ ਲੈਂਦੇ ਆ,
ਉਹ ਇੱਥੇ ਦੇ ਲੋਕਲ ਸਟੋਰਾਂ 'ਚ ਜਾ ਕੇ ਸਮਾਨ ਖਰੀਦਦੇ ਆ, ਉਹ ਇੱਥੇ ਸੈੱਲ ਫੋਨ ਕੰਪਨੀਆਂ ਨੂੰ ਪੈਸੇ ਦਿੰਦੇ ਆ ਉਹਨਾਂ ਦੀਆਂ ਸਰਵਿਸਿਜ਼ ਯੂਜ਼ ਕਰਨ ਲਈ, ਅਤੇ ਉਹ ਵੀ ਕੈਨੇਡਾ ਦੀ ਇਕੋਨਮੀ ਨੂੰ ਹੈਲਪ ਕਰਦੇ ਆ। ਜੇ ਜੇ ਉਹ ਫੋਰਨ ਵਰਕਰਸ ਜਿਹੜੇ ਹੈਗੇ ਆ, ਜੇ ਉਹ ਵਾਪਸ ਜਾਂਦੇ ਆ ਤਾਂ ਉਹ ਜਿਹੜਾ ਇੱਥੇ ਪੈਸਾ ਆ ਕਮਾਉਂਦੇ ਉਹ ਵੀ ਨਾਲ ਲੈ ਜਾਂਦੇ। ਜੇ ਉਹਨਾਂ ਨੂੰ ਅਸੀਂ ਪਰਮਾਨੈਂਟ ਰੈਜ਼ੀਡੈਂਸੀ ਗ੍ਰਾਂਟ ਕਰ ਦਈਏ ਤਾਂ ਉਹ ਜਿਹੜਾ ਪੈਸਾ ਉਹ ਨਾਲ ਲਿਜਾਣ ਦੀ ਬਜਾਏ ਕੈਨੇਡਾ 'ਚ ਇਨਵੈਸਟ ਕਰੂਗੇ। ਉਹ ਕੋਈ ਘਰ ਲਊਗਾ, ਕੋਈ ਇੱਥੇ ਰਹੂਗਾ, ਉਹ ਕੈਨੇਡਾ ਇਕੋਨਮੀ ਨੂੰ ਸਦਾ ਲਈ ਫਾਇਦਾ ਨਾ। ਜਿੰਨਾ ਚਿਰ ਉਹ ਰਹਿੰਦਾ ਵਰਕਰ ਕੈਨੇਡਾ 'ਚ ਰਹੂਗਾ, ਇੱਥੇ ਦੀ ਇਕੋਨਮੀ ਲਈ ਕੰਮ ਕਰੂਗਾ, ਇੱਥੇ ਹੈਲਪ ਕਰੂਗਾ। ਅਤੇ ਫਿਰ ਹੁਣ ਇਨੀਸ਼ੀਅਲ ਜਦੋਂ ਆਈਡੀਆ ਆਇਆ ਇਸ ਪਟੀਸ਼ਨ ਦਾ, ਤੁਹਾਡੇ ਤੱਕ ਇਸ ਔਰਗਨਾਈਜੇਸ਼ਨ ਨੇ ਪਹੁੰਚ ਕੀਤੀ ਸੀ, ਕਿਵੇਂ ਇਹ ਸ਼ੁਰੂ ਹੋਇਆ ਅਤੇ ਫਿਰ ਤੁਸੀਂ ਕਿਉਂ ਹਾਮੀ ਭਰੀ ਕਿ ਇਸ 'ਚ ਤੁਸੀਂ ਇਹਨੂੰ ਸਹਿਯੋਗ ਦਿਓਗੇ? ਜੀ, ਇੱਦਾਂ ਸੀਗਾ, ਜਸਵਿੰਦਰ ਸਿੰਘ ਹੁਣੀ ਆਏ ਸੀਗੇ ਤਾਂ ਉਹ ਕਹਿੰਦੇ ਵੀ ਜਿਹੜੇ ਅਸੀਂ ਇੱਥੇ ਟੈਂਪਰੇਰੀ ਫੋਰਨ ਵਰਕਰਸ ਹੈਗੇ ਹਾਂ ਅਤੇ ਅਸੀਂ ਇੰਨਾ ਸਾਡੇ ਪਿਛਲੇ ਜਿੱਥੋਂ ਅਸੀਂ ਆਏ ਹਾਂ ਕੰਟਰੀਆਂ ਤੋਂ, ਉੱਥੋਂ ਸਾਡਾ ਕਾਫੀ ਤਜਰਬਾ ਆ। ਅਸੀਂ ਕੈਨੇਡਾ 'ਚ ਆ ਕੇ ਕੰਮ ਕੀਤਾ, ਇੱਥੇ ਦੇ ਇੰਪਲੋਇਰਸ ਦੇ ਬਿਜ਼ਨਸ ਲਈ ਕੰਮ ਕੀਤਾ ਵੀ ਇਹਨਾਂ ਦਾ ਬਿਜ਼ਨਸ ਹੋਰ ਵਧਿਆ, ਅਸੀਂ ਆਪਣਾ ਐਕਸਪੀਰੀਅੰਸ ਦਿੱਤਾ। ਅਤੇ ਹੁਣ ਜਿਹੜਾ ਆ ਵੀ ਜਿਹੜੇ ਵੀ ਕੋਵਿਡ 'ਚ ਵੀ ਅਸੀਂ ਕੰਮ ਕੀਤਾ ਉਹਦੇ ਬੇਸ 'ਤੇ ਵੀ ਜਿਹੜਾ ਗੌਰਮੈਂਟ ਸਾਡੇ ਸਟੈਟਸ ਰੈਗੂਲਰਾਈਜ਼ ਕਰੇ, ਕਿਉਂਕਿ ਕੈਨੇਡਾ ਜਿਹੜੇ ਇਮੀਗ੍ਰੈਂਟ ਆਉਣੇ ਸੀਗੇ ਉਹ ਕਿਸੇ ਵੀ ਤਰੀਕੇ ਨਾਲ ਜਿੱਦਾਂ ਹਾਲਟ ਹੋ ਗਏ ਕੋਵਿਡ-19 ਕਰਕੇ, ਉਹ ਜਿਹੜੇ ਉਹ ਇਮੀਗ੍ਰੈਂਟਸ ਆਉਣੇ ਸੀ ਉਹਨਾਂ ਦੀ ਬਜਾਏ ਜਿਹੜੇ ਕੈਨੇਡਾ 'ਚ ਹੀ ਟ੍ਰੇਨਡ ਹੈਗੇ ਆ ਫੋਰਨ ਵਰਕਰਸ, ਕਿਉਂ ਨਾ ਇਹਨਾਂ ਨੂੰ ਇਹ ਓਪਰਚੁਨਿਟੀ ਦਿੱਤੀ ਜਾਵੇ? ਜਿਹੜੇ ਰਿਫਿਊਜੀ ਕਲੇਮੈਂਟ ਆ, ਜਿਹੜੇ ਸਟੇਟਲੈਸ ਪਰਸਨ ਆ, ਜਿਹੜੇ ਵਾਪਸ ਨਹੀਂ ਜਾ ਸਕਦੇ, ਉਹਨਾਂ ਨੂੰ ਸਟੇਟਸ ਨੂੰ ਰੈਗੂਲਰਾਈਜ਼ ਕਰਕੇ ਅਤੇ ਪਰਮਾਨੈਂਟ ਰੈਜ਼ੀਡੈਂਸੀ ਗ੍ਰਾਂਟ ਕੀਤੀ ਜਾਵੇ। ਅਤੇ ਫਿਰ ਇਹ ਤੋਂ ਬਾਅਦ ਜਦੋਂ ਹੁਣ ਇਹ ਪਟੀਸ਼ਨ ਕੀ ਇਹ ਐਬਸਫਰਡ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ, ਸਾਈਨ ਕਰਵਾਏ ਜਾ ਰਹੇ, ਆਖਰੀ ਨੇ? ਨਹੀਂ ਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਪਟੀਸ਼ਨ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕ ਸਾਈਨ ਕਰਨ, ਸਪੋਰਟ ਕਰਨ, ਤਾਂ ਕਿ ਅਸੀਂ ਇਹਨਾਂ ਜਿਹੜੇ ਟੈਂਪਰੇਰੀ ਫੋਰਨ ਵਰਕਰਸ ਆ, ਰਿਫਿਊਜੀਜ਼ ਆ, ਇੰਟਰਨੈਸ਼ਨਲ ਸਟੂਡੈਂਟਸ ਆ, ਇਹਨਾਂ ਦੀ ਆਵਾਜ਼ ਅਸੀਂ ਕੈਨੇਡੀਅਨ ਪਾਰਲੀਮੈਂਟ ਤੱਕ ਲਿਜਾ ਸਕੀਏ। ਜੀ, ਫਿਰ ਇਹ ਤੋਂ ਬਾਅਦ ਨੈਕਸਟ ਸਟੈਪ ਕੀ ਹੋਵੇਗਾ? ਇਸ ਤੋਂ ਬਾਅਦ ਨੈਕਸਟ ਸਟੈਪ ਇਹ ਹੁੰਦਾ ਹੈ ਕਿ ਜਦੋਂ ਅਸੀਂ ਇਹਦੀ ਪਟੀਸ਼ਨ ਨੂੰ ਲੈ ਕੇ ਜਾਵਾਂਗੇ ਇਮੀਗ੍ਰੇਸ਼ਨ ਮਿਨਿਸਟਰ ਦੇ ਨਾਲ ਉਹਦੇ ਆਫਿਸ ਤੱਕ, ਤਾਂ ਫਿਰ ਉਹ ਇਹ ਕਰੂਗੇ ਕਿ ਉਹ ਇਸ 'ਤੇ ਵਿਚਾਰ ਵਟਾਂਦਰਾ ਕਰੂਗੇ ਅਤੇ ਇਹਦੀ ਰੀਡਿੰਗ, ਇਹਦੇ ਪ੍ਰਪੋਜ਼ਡ ਅਕੋਰਡਿੰਗਲੀ ਉਹ ਅਮੈਂਡਮੈਂਟ ਕਰ ਸਕਦੇ ਆ ਕੈਨੇਡੀਅਨ ਲਾਅ 'ਚ। ਜੀ, ਪਰ ਮੇਰਾ ਜਿਹੜਾ ਮਕਸਦ ਆ ਕਿ ਇਹ ਜਿਹੜੀ ਪਟੀਸ਼ਨ 'ਤੇ ਜਿੰਨੇ ਵੀ ਸਾਡੇ ਇੱਥੇ ਪ੍ਰਵਾਸੀ ਮਜ਼ਦੂਰ ਨੇ, ਰਿਫਿਊਜੀ ਕਲੇਮੈਂਟਸ ਨੇ, ਇੰਟਰਨੈਸ਼ਨਲ ਸਟੂਡੈਂਟਸ ਆ ਜਿਨ੍ਹਾਂ ਦਾ ਇੱਥੇ 1 ਸਾਲ ਦਾ ਐਕਸਪੀਰੀਅੰਸ ਆ, ਉਹ ਸਾਰੇ ਸਾਈਨ ਕਰਨ ਤਾਂ ਕਿ ਗੌਰਮੈਂਟ ਨੂੰ ਪਤਾ ਲੱਗੇ ਕਿ ਕਿੰਨੇ ਲੋਕ ਆ ਜਿਹੜੇ ਉਹ ਕੈਨੇਡਾ 'ਚ ਪਰਮਾਨੈਂਟ ਰੈਜ਼ੀਡੈਂਟ ਬਣਨਾ ਚਾਹੁੰਦੇ ਆ। ਜੀ, ਅਤੇ ਅੰਤ ਵਿੱਚ ਤੁਸੀਂ ਆਪਣੇ ਵੱਲੋਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿ ਅਸੀਂ ਕਹਿੰਦੇ ਕਿ ਇੱਥੇ ਜਿਹੜੇ ਵੀ ਕੈਨੇਡਾ 'ਚ ਕੰਮ ਕਰਨ ਆਉਂਦੇ ਆ ਉਹ ਸਾਡੇ ਆਪਣੇ ਭੈਣ ਭਰਾ ਆ, ਉਹ ਸਾਰੇ ਕੈਨੇਡਾ ਨੂੰ ਸਫਲ ਬਣਾਉਣ ਲਈ ਆਏ ਆ, ਸਾਨੂੰ ਇਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ। ਮੇਰੀ ਸਾਰੇ ਜਿਹੜੇ ਹੈਗੇ ਆ ਇੰਪਲੋਇਰਸ ਉਹਨਾਂ ਨੂੰ ਰਿਕੁਐਸਟ ਆ ਕਿ ਤੁਸੀਂ ਸਾਰੇ ਅੱਗੇ ਆਓ ਅਤੇ ਆਪਣੇ ਜਿਹੜੇ ਕੰਮ ਦੇ ਬਿਹਾਫ ਆਪਣੇ ਵੱਲੋਂ ਇਹਨਾਂ ਨੂੰ ਸਪੋਰਟਿੰਗ ਲੈਟਰਸ ਦਿਓ, ਤਾਂ ਕਿ ਅਸੀਂ ਸਪੋਰਟਿੰਗ ਲੈਟਰਸ ਗੌਰਮੈਂਟ ਨੂੰ ਲਿਜਾ ਕੇ ਦੇ ਸਕੀਏ, ਤਾਂ ਕਿ ਗੌਰਮੈਂਟ ਵੀ ਇੱਥੇ ਕਰੇ ਵੀ ਸਾਡੇ ਕੋਲ ਹਜੇ ਇੰਨੇ ਇੰਪਲੋਇਜ਼ ਚਾਹੀਦੇ ਆ ਜਿਹੜੇ ਕਿ ਇੱਥੇ ਦੇ ਬਿਜ਼ਨਸ ਨੂੰ ਵਧਾ ਸਕਣ। ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਵਾਸਤੇ। ਥੈਂਕ ਯੂ ਜੀ। ਥੈਂਕ ਯੂ। ਜਿਵੇਂ ਕਿ ਸਾਨੂੰ ਇੱਥੇ ਜਾਣਕਾਰੀ ਦਿੱਤੀ ਗਈ ਹੈ, ਗੱਲ ਕੀਤੀ ਗਈ ਹੈ ਸਪੋਰਟਿੰਗ ਲੈਟਰ ਦੀ, ਇੰਪਲੋਇਰ ਸਪੋਰਟਿੰਗ ਲੈਟਰ ਦੇਣਗੇ ਜੋ ਇਸ ਦੇ ਨਾਲ ਲੱਗਣਗੇ, ਜਾਣਕਾਰੀ ਲਈ ਜਾ ਰਹੀ ਹੈ, ਪਟੀਸ਼ਨ 'ਤੇ ਦਸਤਖਤ ਕਰਵਾਏ ਜਾ ਰਹੇ ਨੇ। ਅਗਲਾ ਕਦਮ ਵੀ ਦੱਸ ਦਿੱਤਾ ਗਿਆ ਕਿ ਅੱਗੇ ਇਸ ਪਟੀਸ਼ਨ ਨੂੰ ਪਹੁੰਚਾਇਆ ਜਾਵੇਗਾ। ਜੋ ਲਗਾਤਾਰ ਸਾਈਨ ਇਸ ਸਮੇਂ ਹੋ ਰਹੇ ਨੇ ਉਹਨਾਂ ਦੇ ਵਿੱਚ ਜਿਹੜੀ ਉਮੀਦ ਹੈ, ਜਿੰਨੇ ਵੀ ਲੋਕ ਸਾਈਨ ਕਰਨ ਆ ਵੀ ਰਹੇ ਨੇ, ਇਹੋ ਰੱਖੀ ਜਾ ਰਹੀ ਹੈ ਕਿ ਉਹਨਾਂ ਦੀ ਇਸ ਮੰਗ ਨੂੰ ਮੰਨ ਲਿਆ ਜਾਵੇ ਕਿ ਕੋਵਿਡ-19 ਦੇ ਦੌਰਾਨ ਜਿੱਥੇ ਇੱਕ ਪਾਸੇ ਹੋਰ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਇਤਿਹਾਸਕ ਫੈਸਲੇ ਲਏ ਗਏ ਨੇ, ਤਾਂ ਕੁਝ ਇੱਕ ਹੋਰ ਇਸ ਦੇ ਉੱਤੇ ਇਤਿਹਾਸਕ ਫੈਸਲਾ ਲਿਆ ਜਾਵੇ ਅਤੇ ਸਾਰਿਆਂ ਨੂੰ ਜੋ ਇਸ ਸਮੇਂ ਮੌਜੂਦ ਨੇ ਕੈਨੇਡਾ ਦੇ ਵਿੱਚ ਕੁਝ ਐਲੀਜੀਬਿਲਿਟੀ ਰੱਖ ਕੇ ਉਸ ਤੋਂ ਬਾਅਦ ਉਹਨਾਂ ਨੂੰ ਪੱਕੇ ਕਰ ਦਿੱਤਾ ਜਾਵੇ। ਹੁਣ ਦੇਖਣਾ ਇਹ ਹੋਵੇਗਾ ਕਿ ਅੱਗੇ ਸਰਕਾਰ ਦਾ ਇਸ ਦੇ ਉੱਤੇ ਕੀ ਪ੍ਰਤੀਕਰਮ ਹੁੰਦਾ, ਉਹ ਵੀ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਤੁਸੀਂ ਦੇਖਦੇ ਰਹੋ PNCN।